ਟੈਕ ਸਟੂਡੀਓ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਪੜ੍ਹ ਰਹੇ ਹਾਂ ਪੌਲ ਡੀਰਾਕ ਦੀ ਕਿਤਾਬ ਦ ਪ੍ਰਿੰਸੀਪਲਸ ਆਫ ਕੁਆਂਟਮ ਮਕੈਨਿਕਸ ਤੇ ਇਸ ਦੇ ਅੱਜ 23ਵੀਂ ਚੈਪਟਰ ਵਿੱਚ ਪੜਾਂਗੇ ਮੋਮੈਂਟਮ ਪ੍ਰਸਤੁਤੀ। ਆਓ ਸ਼ੁਰੂਆਤ ਕਰਦੇ ਹਾਂ। ਲੈਟ ਅਸ ਟੇਕ ਏ ਸਿਸਟਮ ਵਿਦ 1 ਡਿਗਰੀ ਆਫ ਫਰੀडम। ਆਓ ਇੱਕ ਆਜ਼ਾਦੀ ਦੀ ਇੱਕੋ ਡਿਗਰੀ ਵਾਲਾ ਇੱਕ ਸਿਸਟਮ ਲੈਂਦੇ ਹਾਂ। describable in terms of a q and p with the eigenvalues of q running from minus infinity to ਜੋ ਕਿ ਮਾਈਨਸ ਇਨਫਿਨਿਟੀ ਤੋਂ ਇਨਫਿਨਿਟੀ ਤੱਕ ਜਾਣ ਵਾਲੀਆਂ ਕਿਊ ਦੀਆਂ ਆਈਗਨ ਵੈਲਿਊਜ਼ ਦੇ ਨਾਲ ਕਿਊ ਅਤੇ ਪੀ ਦੇ ਟਰਮਾਂ ਦੇ ਵਿੱਚ ਦਰਸਾਉਣਯੋਗ ਹੋਵੇ। ਐਂਡ ਲੈਟ ਅਸ ਟੇਕ ਐਨ ਆਈਗਨ ਕੈਟ ਪੀ ਪ੍ਰਾਈਮ ਕੈਟ ਆਫ ਪੀ। ਤੇ ਆਓ ਇਸ ਦਾ ਇੱਕ ਆਈਗਨ ਕੈਟ ਲੈਂਦੇ ਆ ਪੀ ਪ੍ਰਾਈਮ ਕੈਟ, ਜਿਸ ਦਾ ਨਾਮ ਹੈ ਮੋਮੈਂਟਮ ਦਾ। ਇਟਸ ਰਿਪਰੈਜ਼ੈਂਟੇਟਿਵ ਇਨ ਦਾ ਸ਼੍ਰੋਡਿੰਗਰ ਰਿਪਰੈਜ਼ੈਂਟੇਸ਼ਨ ਕਿਊ ਪ੍ਰਾਈਮ ਤੇ ਪੀ ਪ੍ਰਾਈਮ ਦਾ ਜੋ ਇਨਰ ਪ੍ਰੋਡਕਟ ਹੈ ਦਾ ਸ਼੍ਰੋਡਿੰਗਰ ਰਿਪਰੈਜ਼ੈਂਟੇਸ਼ਨ ਦੇ ਵਿੱਚ ਜੋ ਰਿਪਰੈਜ਼ੈਂਟੇਟਿਵ ਹੈ ਇਹ ਇਕੁਏਸ਼ਨ ਨੂੰ ਸੈਟੀਸਫਾਈ ਕਰੇਗਾ, ਜਿਹੜੀ ਅੱਗੇ ਲਿਖੀ ਹੈ। ਪੀ ਪ੍ਰਾਈਮ ਤੇ ਕਿਊ ਪ੍ਰਾਈਮ ਤੇ ਪੀ ਪ੍ਰਾਈਮ ਦਾ ਇਨਰ ਪ੍ਰੋਡਕਟ ਹੈ ਜੋ ਦੇ ਨਾਲ ਇਸ ਦੀ ਮਲਟੀਪਲੀਕੇਸ਼ਨ ਹੈ। ਇਟ ਇਜ਼ ਇਕੁਅਲ ਟੂ ਕਿਊ ਪ੍ਰਾਈਮ ਬਰਾ ਪੀ ਐਂਡ ਪੀ ਪ੍ਰਾਈਮ ਕੈਟ ਦੇ ਵਿੱਚ ਪੀ ਨੂੰ ਸੈਂਡਵਿਚ ਕੀਤਾ ਹੋਇਆ ਦੋਨੋਂ ਬਰਾ ਤੇ ਕੈਟ ਵੈਕਟਰ ਦੇ ਵਿਚਾਲੇ। ਇਟ ਇਜ਼ ਇਕੁਅਲ ਟੂ ਮਾਈਨਸ ਐਚ ਬਾਰ ਡੀ ਬਾਈ ਡੀ ਕਿਊ ਪ੍ਰਾਈਮ ਤੇ ਕਿਊ ਪ੍ਰਾਈਮ ਤੇ ਪੀ ਪ੍ਰਾਈਮ ਦਾ ਇਨਰ ਪ੍ਰੋਡਕਟ। ਇੱਥੇ ਪੀ ਜੋ ਮੋਮੈਂਟਮ ਆਪਰੇਟਰ ਹੈ ਇਹ ਰਾਈਟ ਸਾਈਡ ਨੂੰ ਜਾਂ ਤੇ ਇੱਧਰ ਨੂੰ ਇਸ ਨੂੰ ਐਕਟ ਕਰਦਾ ਦਿਖਾ ਸਕਦੇ ਹਾਂ ਜਾਂ ਫਿਰ ਲੈਫਟ ਸਾਈਡ ਨੂੰ। ਤੇ ਇੱਥੇ ਅਸੀਂ ਇਸ ਨੂੰ ਪੀ ਨੂੰ ਪੂਰਾ ਖੋਲ ਕੇ ਲਿਖਦੇ ਹਾਂ ਜਿਵੇਂ ਡੀ ਬਾਈ ਡੀ ਕਿਊ ਮਾਈਨਸ ਐਚ ਬਾਰ ਪੀ ਦੀ ਜਗ੍ਹਾ ਲਿਖ ਦਿੰਦੇ ਹਾਂ, ਤਾਂ ਬਾਕੀ ਦਾ ਇੱਧਰ ਕਿਊ ਪ੍ਰਾਈਮ ਤੇ ਪੀ ਪ੍ਰਾਈਮ ਦਾ ਇਨਰ ਪ੍ਰੋਡਕਟ ਇੱਧਰ ਇਕੱਠਾ ਲਿਖਿਆ ਜਾ ਸਕਦਾ ਹੈ। ਵਿਦ ਦਾ ਹੈਲਪ ਆਫ ਤੇ ਇਸ ਦੀ ਹੈਲਪ ਨਾਲ ਲਿਖਿਆ ਹੈ ਕਿ Q1 Q2 Q1 ਪ੍ਰਾਈਮ Q2 ਪ੍ਰਾਈਮ ਤੇ Qn ਪ੍ਰਾਈਮ ਬਰਾ ਵੈਕਟਰ ਦਾ ਦੇ ਉੱਤੇ ਜਦੋਂ ਮੋਮੈਂਟਮ ਪੀ ਆਰ ਆਪਰੇਟਰ ਐਕਟ ਕਰਦਾ ਲੈਫਟ ਸਾਈਡ ਨੂੰ, ਤਾਂ ਇਸ ਨੂੰ ਇਸ ਤਰੀਕੇ ਨਾਲ ਅਸੀਂ ਲਿਖ ਸਕਦੇ ਹਾਂ ਕਿ ਇਹ ਮਾਈਨਸ ਆਇਓਟਾ ਐਚ ਆਰ ਐਂਡ ਡੀ ਬਾਈ ਡੀ ਕਿਊ ਪ੍ਰਾਈਮ ਆਰ ਦੇ ਰੂਪ ਦੇ ਵਿੱਚ ਇਹ ਐਕਟ ਕਰਦਾ ਮੋਮੈਂਟਮ ਆਪਰੇਟਰ ਹੈ। ਇਹ ਉਹਦੇ ਵਿੱਚ ਪੜਿਆ ਅਪਲਾਈਡ ਟੂ ਦਾ ਕੇਸ ਆਫ 1 ਡਿਗਰੀ ਆਫ ਫਰੀडम, ਜਦੋਂ ਆਜ਼ਾਦੀ ਦੀ ਇੱਕੋ ਡਿਗਰੀ ਵਾਲੇ ਕਿਸੇ ਮਾਮਲੇ ਦੇ ਉੱਤੇ ਇਹ ਲਾਗੂ ਕੀਤਾ ਜਾਂਦਾ ਹੈ। ਤਾਂ ਇਸ ਤਰੀਕੇ ਦੇ ਨਾਲ ਇਸ ਦੇ ਬਰਾ ਵੈਕਟਰ ਨੇ Q1, ਇਹ ਐਲੀਮੈਂਟ ਨੇ ਇਸ ਦੇ Q1 Q2 ਵਗੈਰਾ। ਪ੍ਰੋਬੇਬਿਲਿਟੀ ਐਂਪਲੀਟਿਊਡ ਵੀ ਕਹਿੰਦੇ ਨੇ ਆਪਾਂ। The solution of this differential equation for bra Q prime to P cat P prime cat is Q prime bra to P prime cat is equal to P prime e raised to power iota P prime Q prime divided by h bar। ਤਾਂ ਇਸ ਦਾ ਜਿਹੜਾ ਸੋਲੂਸ਼ਨ ਹੈ ਇਕੁਏਸ਼ਨ ਦਾ, ਡਿਫਰੈਂਸ਼ੀਅਲ ਇਕੁਏਸ਼ਨ ਦਾ, ਉਹ ਇਹ ਹੈ ਕਿ ਦੋਨਾਂ ਦਾ ਇਨਰ ਪ੍ਰੋਡਕਟ ਹੈ ਜੋ ਕਿਊ ਪ੍ਰਾਈਮ ਤੇ ਪੀ ਪ੍ਰਾਈਮ ਦਾ ਕਿਊ ਇੱਥੇ ਪੋਜੀਸ਼ਨ ਆਪਰੇਟਰ ਤੇ ਪੋਜੀਸ਼ਨ ਵੈਕਟਰ ਹੈ ਤੇ ਇੱਥੇ ਪੀ ਪ੍ਰਾਈਮ ਹੈ ਜਿਹੜਾ ਇਹ ਮੋਮੈਂਟਮ ਐਟ ਵੈਕਟਰ ਹੈ। ਇਹਨਾਂ ਦੋਨਾਂ ਦਾ ਜਿਹੜਾ ਇਨਰ ਪ੍ਰੋਡਕਟ ਹੈ ਇਹ ਇਸ ਦੇ ਬਰਾਬਰ ਹੋਏਗਾ। ਵੇਅਰ ਸੀ ਪ੍ਰਾਈਮ ਇਜ਼ ਇਕੁਅਲ ਟੂ ਸੀ ਆਫ ਪੀ ਪ੍ਰਾਈਮ ਇਜ਼ ਇੰਡੀਪੈਂਡੈਂਟ ਆਫ ਕਿਊ ਪ੍ਰਾਈਮ। ਇੱਥੇ ਜੋ ਸੀ ਪ੍ਰਾਈਮ ਹੈ ਪ੍ਰਾਈਮ ਇੱਥੇ ਇੱਕ ਮਲਟੀਪਲ ਹੈ ਇਸਦਾ ਕੀਤਾ ਹੋਇਆ ਸਾਰੀ ਟਰਮ ਦਾ। ਤਾਂ ਇਹ ਇੱਕ ਪੀ ਪ੍ਰਾਈਮ ਦਾ ਫੰਕਸ਼ਨ ਹੈ ਪੀ ਪ੍ਰਾਈਮ,
ਜੋ ਕਿ ਪੋਜੀਸ਼ਨ ਕਿਊ ਪ੍ਰਾਈਮ ਤੋਂ ਇੰਡੀਪੈਂਡੈਂਟ ਹੈ, ਬਟ ਮੇ ਇਨਵੋਲਵ ਪੀ ਪ੍ਰਾਈਮ, ਪਰ ਇਸ ਦੇ ਵਿੱਚ ਪੀ ਪ੍ਰਾਈਮ ਸ਼ਾਮਲ ਹੋ ਸਕਦਾ ਹੈ। ਇਸ ਦੇ ਵਿੱਚ ਦਾ ਜੋ ਪਾਰਟੀਕੂਲਰ ਵੈਲਿਊ ਉਹ ਸ਼ਾਮਲ ਹੋ ਸਕਦੀ ਹੈ। ਦਾ representative q prime bra ਤੇ p prime cat does not satisfy the boundary conditions of vanishing at q prime is equal to plus minus infinity। ਤਾਂ ਜਿਹੜਾ ਇਸ ਦਾ representative ਹੈ ਇਸ inner product ਦਾ, ਇਹ ਤੇ q prime ਹੈ ਜਿਹੜੀ ਪੋਜੀਸ਼ਨ ਮਾਈਨਸ ਇਨਫਿਨਿਟੀ ਤੋਂ ਪਲੱਸ ਇਨਫਿਨਿਟੀ ਤੱਕ ਦੀਆਂ ਜਿਹੜੀਆਂ ਬਾਉਂਡਰੀ ਕੰਡੀਸ਼ਨਾਂ ਨੇ, ਹੱਦ ਵਾਲੀਆਂ ਜਿਹੜੀਆਂ ਕੰਡੀਸ਼ਨਸ ਨੇ, ਉਸ ਨੂੰ ਸੈਟਿਸਫਾਈ ਨਹੀਂ ਕਰਦਾ ਜਿਹੜਾ ਇੱਥੇ ਇਨਰ ਪ੍ਰੋਡਕਟ ਹੈ ਕਿਊ ਪ੍ਰਾਈਮ ਤੇ ਪੀ ਪ੍ਰਾਈਮ ਦਾ। ਦਿਸ ਗਿਵਸ ਰਾਈਜ਼ ਟੂ ਸਮ ਡਿਫਿਕਲਟੀ, ਇਹ ਕੁਝ ਮੁਸ਼ਕਿਲ ਪੈਦਾ ਕਰਦਾ, which shows itself up most directly in the failure of the orthogonality theorem, ਜੋ ਕਿ ਆਪਣੇ ਆਪ ਦੇ ਵਿੱਚ ਇਹ ਦਿਖਾਉਂਦਾ ਹੈ ਕਿ orthogonality theorem ਇੱਥੇ ਫੇਲ ਹੁੰਦੀ most directly the failure of the orthogonality। ਸਿੱਧੇ ਤੌਰ ਤੇ ਜਿਹੜੀ orthogonality theorem ਹੈ ਇੱਥੇ ਉਸ ਦੀ ਉਲੰਘਣਾ ਹੁੰਦੀ ਹੈ। If we take a second eigencat double prime cat of p, ਅਗਰ ਅਸੀਂ ਮੋਮੈਂਟਮ ਦਾ ਕੋਈ ਹੋਰ eigencat p prime ਲੈਂਦੇ ਹਾਂ ਦੂਜਾ with representative, ਜਿਸ ਦਾ representative ਇਸ ਤਰ੍ਹਾਂ ਹੋਵੇ q prime ਤੇ p ਡਬਲ ਪ੍ਰਾਈਮ ਦਾ ਜੋ ਇਨਰ ਪ੍ਰੋਡਕਟ ਹੈ ਇਹ ਇੱਥੇ c ਡਬਲ ਪ੍ਰਾਈਮ ਲਿਆ ਜਾਏਗਾ ਤੇ ਇੱਥੇ p ਡਬਲ ਪ੍ਰਾਈਮ ਆਏਗਾ e ਰੇਜ਼ ਟੂ ਪਾਵਰ ਜੋ ਵੀ ਟਰਮਾਂ ਨੇ, is the representative belonging to a different eigen value p prime। ਇੱਕ ਵੱਖਰੀ ਆਈਗਨ ਵੈਲਿਊ ਹੈ ਜੋ p ਡਬਲ ਪ੍ਰਾਈਮ, ਇਸ ਦੇ ਨਾਲ ਜੋ ਸੰਬੰਧਿਤ ਆਈਗਨ ਰਿਪਰੈਜ਼ੈਂਟੇਟਿਵ ਹੈ we shall have, ਤਾਂ ਸਾਨੂੰ ਇਹ ਮਿਲੇਗਾ ਤੇ q ਪ੍ਰਾਈਮ ਤੇ p ਡਬਲ ਪ੍ਰਾਈਮ ਦਾ ਜੋ ਇਨਰ ਪ੍ਰੋਡਕਟ ਹੈ ਇਸ ਨੂੰ ਇੰਟੀਗ੍ਰੇਸ਼ਨ ਵਾਲੀ ਫਾਰਮ 'ਚ ਇਸ ਤਰ੍ਹਾਂ ਲਿਖ ਸਕਦੇ ਹਾਂ, ਇੰਟੀਗਰਲ ਫਰੋਮ ਮਾਈਨਸ ਇਨਫਿਨਿਟੀ ਟੂ ਪਲੱਸ ਇਨਫਿਨਿਟੀ q ਪ੍ਰਾਈਮ ਤੇ p ਪ੍ਰਾਈਮ ਦਾ ਇਨਰ ਪ੍ਰੋਡਕਟ ਤੇ ਡੀ q ਪ੍ਰਾਈਮ, ਇੱਥੇ ਇਸ ਟੋਟਲ ਟਰਮ ਦੀ ਵੈਲਿਊ 1 ਹੈ ਕਿਉਂਕਿ ਇਹ ਜਿੱਥੇ q ਪ੍ਰਾਈਮ ਤੇ p ਪ੍ਰਾਈਮ ਨੇ ਇਹਨਾਂ ਦਾ ਜਿਹੜਾ ਕਮਿਊਟੇਟਰ ਆ ਉਹ 1 ਹੋ ਜਾਂਦਾ, ਬਾਕੀ ਲਈ 0 ਹੁੰਦਾ, ਤਾਂ ਇਸ ਦੇ ਅੱਗੇ ਇਹ ਸੇਮ ਟਰਮ ਵਾਪਸ ਲਿਖੀ ਹੈ ਤਾਂ ਇਹ ਟਰਮ ਦੀ ਵੈਲਿਊ 1 ਹੀ ਹੁੰਦੀ ਹੈ। ਤੇ ਇਸ ਨੂੰ ਅਸੀਂ ਹੋਰ ਅੱਗੇ ਖੋਲ ਕੇ ਲਿਖਦੇ ਹਾਂ ਤਾਂ ਇੱਥੇ c ਪ੍ਰਾਈਮ ਦਾ ਕੰਜੂਗੇਟ ਆਉਂਦਾ ਤੇ c ਡਬਲ ਪ੍ਰਾਈਮ, ਕਿਉਂਕਿ ਇੱਥੇ ਪਹਿਲਾਂ ਇਹ ਟਰਮ ਹੈ ਪ੍ਰਾਈਮ q ਪ੍ਰਾਈਮ ਤੇ p ਪ੍ਰਾਈਮ ਵਾਲੀ, ਇਸ ਦੇ ਲਈ c ਪ੍ਰਾਈਮ ਦਾ ਕੰਜੂਗੇਟ ਯੂਜ਼ ਕੀਤਾ ਗਿਆ ਤੇ ਦੂਜਾ q ਪ੍ਰਾਈਮ ਤੇ c ਡਬਲ ਪ੍ਰਾਈਮ ਦੇ ਲਈ ਇੱਥੇ ਇੰਟੀਗਰਲ ਫਾਰਮ ਦੇ ਵਿੱਚ e ਰੇਜ਼ ਟੂ ਪਾਵਰ ਦੇ ਵਿੱਚ ਮਾਈਨਸ ਆਇਓਟਾ p ਪ੍ਰਾਈਮ ਐਸ p ਡਬਲ ਪ੍ਰਾਈਮ ਦੇ ਨਾਲ ਅੱਗੇ q ਪ੍ਰਾਈਮ ਦੀ ਮਲਟੀਪਲੀਕੇਸ਼ਨ ਡਿਵਾਈਡਡ ਬਾय h ਬਾਰ ਤੇ ਡੀ ਕਿਊ ਪ੍ਰਾਈਮ ਲਿਖਦੇ ਹਾਂ। This integral does not converge according to the usual definition of convergence। ਤਾਂ ਜਿਹੜਾ ਇਹ ਇੰਟੀਗਰਲ ਹੈ ਇਹ ਜਿਹੜੀ ਕਨਵਰਜੈਂਸ ਦੀ ਆਮ ਪਰਿਭਾਸ਼ਾ ਹੈ ਉਸ ਦੇ ਮੁਤਾਬਕ ਇਹ ਕਨਵਰਜ ਨਹੀਂ ਹੁੰਦਾ, ਸੁੰਗੜਦਾ ਨਹੀਂ ਹੈ ਆਪ। To bring the theory into order, adapt a new definition of convergence of an integral whose domain extends to infinity, analogous to the narrow definition of the sum of infinite series। ਤਾਂ ਥਿਊਰੀ ਨੂੰ ਕ੍ਰਮ ਦੇ ਵਿੱਚ ਕਰਨ ਦੇ ਲਈ ਕਨਵਰਜੈਂਸ ਦੀ ਇੰਟੀਗਰਲ ਦੇ ਕਨਵਰਜੈਂਸ ਦੀ ਇੱਕ ਨਵੀਂ ਪਰਿਭਾਸ਼ਾ ਅਪਣਾਵਾਂਗੇ ਬਣਾਉਂਦੇ ਹਾਂ ਜੋ whose domain extends to infinity, ਜਿਸ ਦੀ ਜਿਹੜੀ ਡੋਮੇਨ ਆ ਉਹ ਇਨਫਿਨਿਟੀ ਤੱਕ ਅਨੰਤ ਤੱਕ ਐਕਸਟੈਂਡ ਹੁੰਦੀ ਹੋਵੇ, ਐਨਾਲੋਗਸ ਜੋ ਕਿ ਇੱਕ ਇਨਫਿਨਿਟ ਸੀਰੀਜ਼ ਦੇ ਜੋੜ ਦੀ ਨਾਰੋ ਡੈਫੀਨੇਸ਼ਨ ਦੇ ਬਰਾਬਰ ਹੁੰਦਾ।
ਜਿਹੜੀ ਨਵੀਂ ਪਰਿਭਾਸ਼ਾ ਹੈ ਉਹ ਇੱਕ ਸਿਜ਼ਾਰੋ ਡੈਫੀਨੇਸ਼ਨ ਦੇ ਬਰਾਬਰ ਅਸੀਂ ਲੈਂਦੇ ਆ। ਇਹ ਸਿਜ਼ਾਰੋ ਇੱਕ ਸਾਇੰਟਿਸਟ ਦੇ ਨਾਮ ਤੋਂ ਹੈਗਾ ਨਾਮ ਹੈ। With this new definition, ਇਸ ਨਵੀਂ ਪਰਿਭਾਸ਼ਾ ਦੇ ਨਾਲ an integral was valued to the upper limit q prime is of the sum cos a q prime or sin a q prime with a real number not zero is counted as zero when q prime tends to infinity. For example, if we take the mean value of the oscillations and similarly for the lower limit of q prime tending to minus infinity. ਇਸ ਨਵੀਂ ਪਰਿਭਾਸ਼ਾ ਦੇ ਨਾਲ ਇੱਕ ਇੰਟੀਗਰਲ ਜਿਸ ਦੀ ਜਿਹੜੀ ਵੈਲਿਊ ਹੈ ਉੱਪਰ ਲਿਮਟ ਦੇ ਵਾਸਤੇ ਉੱਪਰ ਲਿਮਟ q ਪ੍ਰਾਈਮ ਦੇ ਵਾਸਤੇ ਇਸ ਫਾਰਮ ਦੇ ਵਿੱਚ ਹੋ ਸਕਦੀ ਹੈ cos a q ਪ੍ਰਾਈਮ ਜਾਂ ਫਿਰ sin a q ਪ੍ਰਾਈਮ ਦੇ ਫਾਰਮ ਦੇ ਵਿੱਚ। ਐਸਾ ਅਸੀਂ ਇੱਕ ਇੰਟੀਗਰਲ ਲੈਂਦੇ ਹਾਂ ਇਸ ਭਾਸ਼ਾ ਦੇ ਨਾਲ ਵਿਦ ਇੱਕ ਵਾਸਤਵਿਕ ਨੰਬਰ ਹੈ, ਵਾਸਤਵਿਕ ਨੰਬਰ a ਦੇ ਨਾਲ ਲੈਂਦੇ, ਜ਼ੀਰੋ ਨਹੀਂ ਲੈਂਦੇ। ਇਜ਼ ਕਾਊਂਟਡ ਐਜ਼ ਜ਼ੀਰੋ, ਜੋ ਉਦੋਂ ਜ਼ੀਰੋ ਗਿਣਿਆ ਜਾਂਦਾ ਜਦੋਂ q ਪ੍ਰਾਈਮ ਹੈ ਜਿਹੜਾ ਇਹ ਇਨਫਿਨਿਟੀ ਤੱਕ ਜਾਂਦਾ, ਇਨਫਿਨਿਟੀ ਦੇ ਨੇੜੇ ਪਹੁੰਚ ਜਾਂਦਾ। ਯਾਨੀ ਕਿ ਫॉर एग्जांपल ਉਦਾਹਰਨ ਦੇ ਤੌਰ ਤੇ ਵੀ ਟੇਕ ਦਾ ਮੀਨ ਵੈਲਿਊ ਆਫ ਦਾ ਆਸੀਲੇਸ਼ਨ, ਅਸੀਂ ਆਸੀਲੇਸ਼ਨਾਂ ਦੀ ਇੱਕ ਜਿਹੜੀ ਔਸਤਨ ਮੁੱਲ ਹੈ ਉਸਦਾ ਉਹ ਲੈਂਦੇ ਆ। ਐਂਡ ਸਿਮਿਲਰਲੀ ਫॉर ਦਾ ਲੋ ਲਿਮਿਟ ਆਫ q ਪ੍ਰਾਈਮ ਟੈਂਡਿੰਗ ਟੂ ਮਾਈਨਸ ਇਨਫਿਨਿਟੀ। ਇਸੇ ਤਰ੍ਹਾਂ ਨਾਲ ਅਸੀਂ ਇੱਕ ਜਿਹੜੀ q ਪ੍ਰਾਈਮ ਦੀ ਥੱਲੇ ਵਾਲੀ ਜਿਹੜੀ ਹੱਦ ਹੈ ਉਹ ਮਾਈਨਸ ਇਨਫਿਨਿਟੀ ਤੱਕ ਲੈਂਦੇ ਆ। This makes the right handed side of ਇਸ ਇਕੁਏਸ਼ਨ ਦੀ ਜਿਹੜੀ ਸੱਜਾ ਪਾਸਾ ਹੈ ਇਸ ਨੂੰ ਖਤਮ ਕਰ ਦਿੰਦਾ ਹੈ ਜਿੱਥੇ p ਡਬਲ ਪ੍ਰਾਈਮ p ਪ੍ਰਾਈਮ ਦੇ ਬਰਾਬਰ ਨਾ ਹੋਵੇ। ਸੋ ਦੈਟ ਦਾ ਆਰਥੋਗੋਨੈਲਿਟੀ ਥਿਊਰਮ ਇਜ਼ ਰਿਸਟੋਰਡ। ਇਸ ਤਰ੍ਹਾਂ ਨਾਲ ਆਰਥੋਗੋਨੈਲਿਟੀ ਦੀ ਉਹ ਸੈਟਿਸਫਾਈ ਰਹਿੰਦੀ ਹੈ ਜਾਂ ਉਹ ਦੁਬਾਰਾ ਸਾਨੂੰ ਹਾਸਲ ਹੋ ਜਾਂਦਾ ਦੁਬਾਰਾ ਜਿਹੜੀ ਹੈ ਸਹੀ ਰਹਿੰਦੀ ਹੈ ਇੱਥੇ ਆਰਥੋਗੋਨੈਲਿਟੀ ਥਿਊਰਮ। ਇਸ ਇਕੁਏਸ਼ਨ ਦਾ ਜਿਹੜੀ ਰਾਈਟ ਸਾਈਡ ਹੈ ਦੇ ਵਿੱਚ p ਪ੍ਰਾਈਮ ਤੇ p ਡਬਲ ਪ੍ਰਾਈਮ ਦੀਆਂ ਟਰਮਾਂ ਨੇ, ਇੱਥੇ ਇਹ ਖਤਮ ਹੋ ਜਾਂਦੀ ਹੈ ਜਿੱਥੇ p ਪ੍ਰਾਈਮ ਤੇ p ਡਬਲ ਪ੍ਰਾਈਮ ਬਰਾਬਰ ਨਾ ਹੋਵੇ। ਯਾਨੀ ਕਿ p ਪ੍ਰਾਈਮ ਤੇ p ਡਬਲ ਪ੍ਰਾਈਮ ਹੈ ਜਿਹੜਾ ਇਹ ਉਹ ਹੋਣਾ ਚਾਹੀਦਾ, ਅਦਰਵਾਈਜ਼ ਇਹ ਸਾਰੀ ਵੈਲਿਊ ਹੋ ਜਾਂਦੀ। Also, it makes the right-handed side of this equation phi bracket by q cat and phi cat psi cat is equal to phi bra and operated by dq cat vector and psi cat vector। ਇਹ ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ ਕਿ ਇਸ ਦੇ ਵਿੱਚ ਅਸੀਂ ਇਸ ਨੂੰ ਇੱਥੇ dy dq ਜੋ ਲੈਫਟ ਸਾਈਡ ਨੂੰ ਆਪਰੇਟ ਕਰਦਾ, ਅਸੀਂ ਇੱਧਰ ਸਾਈ ਦੇ ਨਾਲ ਆਪਰੇਟ ਕਰਦਾ ਇਕੱਠਾ ਇੱਧਰ ਸਕਦੇ ਹਾਂ। ਇਸ ਦੀ ਦਿਸ ਮੇਕ ਦੀ ਰਾਈਟ, ਇਸ ਦੀ ਜਿਹੜੀ ਸੱਜਾ ਪਾਸਾ ਹੈ ਇੱਧਰ ਵਾਲਾ, ਐਂਡ ਦਿਸ ਇਕੁਏਸ਼ਨ ਜੋ ਇੰਟੀਗਰਲ ਫਾਰਮ ਵਾਲੀ ਹੈ ਇਸ ਦੇ ਵਿੱਚ ਇਹਨਾਂ ਦਾ ਜਿਹੜਾ ਸੱਜਾ ਪਾਸਾ ਹੈ ਤੇ ਇੰਟੀਗਰਲ ਆਫ phi q ਪ੍ਰਾਈਮ dq ਪ੍ਰਾਈਮ d psi of q ਪ੍ਰਾਈਮ by dq ਪ੍ਰਾਈਮ ਇਹ ਬਰਾਬਰ ਹੋ ਜਾਂਦਾ ਹੈ ਬੜਾ ਇਕੁਏਸ਼ਨਾਂ ਦਾ ਜਿਹੜਾ ਸੱਜਾ ਪਾਸਾ ਹੈ ਜਦੋਂ phi bra vector and psi cat are eigenvectors of p, ਜਦੋਂ ਇਹ ਦੋਵੇਂ ਦੇ eigenvector ਹੁੰਦੇ ਆ। So that eigenvectors of p become permissible vectors to with the operator dy dq। ਤਾਂ ਇਸ ਤਰ੍ਹਾਂ ਜਿਹੜੇ p ਦੇ eigenvector ਨੇ ਇਹ dy dq ਆਪਰੇਟਰ ਦੇ ਨਾਲ ਵਰਤਣ ਦੇ ਲਈ
ਵਰਤਣ ਦੇ ਕਾਬਲ ਵੈਕਟਰ ਬਣ ਜਾਂਦੇ। Thus, the boundary conditions that the representative of a permissible bra or cat has to satisfy become extended to allow the representative of it like cos a q prime or sin a q prime as q prime goes to infinity or minus infinity। ਤਾਂ ਇਸ ਤਰ੍ਹਾਂ ਨਾਲ ਜਿਹੜੀਆਂ ਬਾਉਂਡਰੀ ਕੰਡੀਸ਼ਨਸ ਨੇ ਰਿਪਰੈਜ਼ੈਂਟੇਟਿਵਸ ਦੀਆਂ ਉਹ ਇੱਕ ਪ੍ਰਵਾਨਿਤ ਬਰਾ ਤੇ ਕੈਟ ਵੈਕਟਰ ਆਗਿਆ ਦਿੰਦੀਆਂ ਨੇ ਕਿ ਉਹਨਾਂ ਨੂੰ ਅਸੀਂ ਫੈਲਾ ਸਕੀਏ ਤੇ ਰਿਪਰੈਜ਼ੈਂਟੇਟਿਵਸ ਨੇ ਉਹਨਾਂ ਨੂੰ ਪ੍ਰਵਾਨਿਤ ਅਲਾਉ ਦਾ ਰਿਪਰੈਜ਼ੈਂਟੇਟਿਵ ਟੂ ਆਸੀਲੇਟ ਲਾਈਕ ਤਾਂ ਜਿਹੜੇ ਰਿਪਰੈਜ਼ੈਂਟੇਟਿਵ ਨੇ ਉਹਨਾਂ ਨੂੰ ਕਾਜ਼ ਏ ਕਿਊ ਪ੍ਰਾਈਮ ਤੇ ਸਾਈਨ ਏ ਕਿਊ ਦੇ ਤੌਰ ਤੇ ਉਦੋਂ ਆਸੀਲੇਟ ਕਰਨ ਦੀ ਆਗਿਆ ਦਿੱਤੀ ਜਾਵੇ ਜਦੋਂ ਕਿਊ ਪ੍ਰਾਈਮ ਹੈ ਜਿਹੜੀ ਪੋਜੀਸ਼ਨ ਹੈ ਇਹ ਇਨਫਿਨਿਟੀ ਤੱਕ ਜਾਂ ਮਾਈਨਸ ਇਨਫਿਨਿਟੀ ਤੱਕ ਚਲੇ ਜਾਂਦੀ ਹੈ। ਤਾਂ ਇਸ ਤਰ੍ਹਾਂ ਦੇ ਨਾਲ ਜਿਹੜੇ ਬਾਉਂਡਰੀ ਕੰਡੀਸ਼ਨਸ ਰਿਪਰੈਜ਼ੈਂਟੇਟਿਵਸ ਦੀਆਂ ਉਹ ਬਰਾ ਦੇ ਕੈਟ ਵੈਕਟਰਸ ਨੂੰ ਫੈਲਾਉਣ ਸਾਨੂੰ ਆਗਿਆ ਦਿੰਦੀ ਹੈ। For p double prime very close to p prime, the right hand side of this equation ਜਦੋਂ p ਡਬਲ ਪ੍ਰਾਈਮ ਹੈ ਜੋ p ਪ੍ਰਾਈਮ ਦੇ ਜਦੋਂ ਬਹੁਤ ਨੇੜੇ ਹੁੰਦਾ ਤਾਂ ਫਿਰ ਜਿਹੜੀ ਰਾਈਟ ਹੈਂਡ ਸਾਈਡ ਹੈ ਇਸ ਇਕੁਏਸ਼ਨ ਦੀ ਜਿੱਥੇ p ਪ੍ਰਾਈਮ ਤੇ p ਡਬਲ ਪ੍ਰਾਈਮ ਦੀ ਮਾਈਨਸ ਲਿਖੀ ਗਈ ਹੈ ਜਦੋਂ ਜਦੋਂ ਤੇ ਬਰਾਬਰ ਹੈ ਫਿਰ ਤਾਂ ਇਹ ਠੀਕ ਹੈ ਕਿ ਇਹ ਸਾਰੀ ਇਕੁਏਸ਼ਨ ਮੌਜੂਦ ਰਹਿੰਦੀ ਹੈ ਜਦੋਂ p ਪ੍ਰਾਈਮ ਤੇ p ਡਬਲ ਪ੍ਰਾਈਮ। ਲੇਕਿਨ ਅਗਰ ਇਹਨਾਂ ਵਿੱਚ ਬਹੁਤ ਥੋੜਾ ਫਰਕ ਹੋਵੇ ਫਿਰ ਕੀ ਹੁੰਦਾ ਇਨਵੋਲਵ ਏ ਡੈਲਟਾ ਫੰਕਸ਼ਨ ਇਹ ਫਿਰ ਇੱਕ ਡੈਲਟਾ ਫੰਕਸ਼ਨ ਇਸ ਦੇ ਵਿੱਚ ਸ਼ਾਮਲ ਹੋ ਜਾਂਦਾ। ਟੂ ਇਵੈਲੂਏਟ ਇਟ ਦਾ ਫਾਰਮੂਲਾ ਇਸ ਦਾ ਹਿਸਾਬ ਲਾਉਣ ਲਈ ਸਾਨੂੰ ਇਹ ਫਾਰਮੂਲੇ ਦੀ ਜ਼ਰੂਰਤ ਪੈਂਦੀ ਹੈ। equal from minus infinity to plus infinity raised to power iota ax dx is equal to 2 pi delta of a। ਇਹ ਫਾਰਮੂਲਾ ਡੈਲਟਾ ਫੰਕਸ਼ਨ ਦਾ ਜੋ ਔਰ ਰੀਅਲ ਏ ਜਿਹਦੇ ਵਿੱਚ a ਜਿਹੜਾ ਕੋਈ ਰੀਅਲ ਨੰਬਰ ਹੈ ਤੇ ਡੈਲਟਾ ਫੰਕਸ਼ਨ ਇਸ ਦਾ ਇੱਕ ਫੰਕਸ਼ਨ ਬਣ ਜਾਂਦਾ which may be proved as follows। ਇਸ ਤਰ੍ਹਾਂ ਨਾਲ ਅੱਗੇ ਕੀਤਾ ਗਿਆ ਉਸ ਤਰ੍ਹਾਂ ਨਾਲ ਪ੍ਰੂਵ ਕੀਤਾ ਜਾ ਸਕਦਾ ਹੈ। The formula evidently holds for a different from zero as both sides are then zero। ਫਾਰਮੂਲਾ ਜਿਹੜਾ ਇਹ ਜ਼ੀਰੋ ਤੋਂ ਵੱਖਰੀ ਵੈਲਿਊ ਦੇ ਲਈ ਸਹੀ ਰਹਿੰਦਾ ਐਜ਼ ਬੋਥ ਸਾਈਡਸ ਆਰ ਦੈਨ ਜ਼ੀਰੋ ਤੇ ਫਿਰ ਇਹ ਦੋ ਸਾਈਡਾਂ ਜਿਹੜੀਆਂ ਜ਼ੀਰੋ ਹੋ ਜਾਂਦੀਆਂ। Further we have for any continuous function f of a ਕਿਸੇ ਵੀ ਨਿਰੰਤਰ ਫੰਕਸ਼ਨ of a ਦੇ ਲਈ ਤੋਂ ਅੱਗੇ ਸਾਨੂੰ ਇਹ ਇਕੁਏਸ਼ਨ ਸਾਨੂੰ ਫਿਰ ਮਿਲਦੀ ਹੈ ਦਾ ਲਿਮਿਟ ਵੈਨ g ਟੈਂਡਸ ਟੂ ਇਨਫਿਨਿਟੀ ਜਿੱਥੇ ਇਸ ਦੇ ਵਿੱਚ ਜਿਹੜੀ g ਲਿਮਿਟ ਹੈ ਉਹ ਇਨਫਿਨਿਟੀ ਤੱਕ ਜਾਂਦੀ ਹੈ ਇਨਫਿਨਿਟੀ ਦੇ ਨੇੜੇ ਹੋਣ ਤੱਕ ਜਾਂਦੀ ਹੈ ਜਿਵੇਂ ਐਫ ਏ ਫੰਕਸ਼ਨ ਦੇ ਲਈ ਐਫ ਏ ਜਿਵੇਂ ਇਹਦੇ ਵਿੱਚ ਮਲਟੀਪਲਾਈ ਕੀਤਾ ਹੋਇਆ ਦੇ ਅੰਦਰ ਇਜ਼ ਇਕੁਅਲ ਟੂ 2 ਪਾਈ ਐਫ ਆਫ 0 ਸਾਨੂੰ ਇਸ ਦੀ ਵੈਲਿਊ ਜਿਹੜੀ 2 ਪਾਈ ਦੇ ਨਾਲ ਇਸ ਦੀ ਐਫ ਆਫ 0 ਜਿਹੜਾ ਜ਼ੀਰੋ ਦੇ ਉੱਤੇ ਜੋ ਵੀ ਫੰਕਸ਼ਨ ਦੀ ਵੈਲਿਊ ਹੈ ਉਸ ਦੇ ਨਾਲ ਮਲਟੀਪਲਾਈ ਕਰਕੇ 2 ਪਾਈ ਸਾਰੀ ਵੈਲਿਊ ਮਿਲਦੀ ਹੈ ਸਾਨੂੰ। A more complicated argument shows that that we get the same result if instead of the limits g and minus put g1 and minus g2 minus g2 and then let g1 and g2 tend to infinity in different ways not too wildly different। like ਹੋਰ ਜਿਹੜੀ
ਮੁਸ਼ਕਲ ਜਿਹੜੀ ਇੱਕ ਆਰਗੂਮੈਂਟ ਹੈ ਉਹ ਦਿਖਾਉਂਦੀ ਹੈ ਕਿ ਸੇਮ ਨਤੀਜਾ ਪ੍ਰਾਪਤ ਕਰਦੇ ਹਾਂ ਜੇਕਰ ਲਿਮਟਾਂ ਜੀ ਤੇ ਮਾਈਨਸ ਜੀ ਦੀ ਜਗ੍ਹਾ ਅਸੀਂ G1 ਤੇ G ਮਾਈਨਸ G2 ਕਰੀਏ ਤੇ ਫਿਰ G1 ਤੇ G2 ਤੱਕ ਲੈ ਜਾਂਦੇ ਆ ਅਲੱਗ-ਅਲੱਗ ਤਰੀਕਿਆਂ ਨਾਲ not too widely different ਜੋ ਜ਼ਿਆਦਾ ਵੱਖਰਾ ਨਹੀਂ ਹੈ this shows the equivalence of both sides of this equation as factors and uh, as factors in an integrand which proves the formula ਤਾਂ ਇਹ ਦਿਖਾਉਂਦਾ ਹੈ ਇਹ ਜਿਹੜੀਆਂ ਦੋਵੇਂ ਸਾਈਡਾਂ ਨੇ ਇਸ ਇਕੁਏਸ਼ਨ ਦੀਆਂ ਇਹਨਾਂ ਦਾ ਜਿਹੜੀ ਬਰਾਬਰਤਾ ਹੈ ਇਹਨਾਂ ਦੀ ਜਿਹੜੀ ਸਮਾਨਤਾ ਹੈ ਤੇ ਉਸ ਨੂੰ ਦਿਖਾਉਂਦਾ ਹੈ ਐਜ਼ ਅ ਫੈਕਟਰਸ ਦੇ ਤੌਰ ਤੇ ਇੰਟੀਗ੍ਰੈਂਡ ਦੇ ਵਿੱਚ ਫੈਕਟਰ ਦੇ ਤੌਰ ਤੇ ਹਿੱਸਿਆਂ ਦੇ ਤੌਰ ਤੇ ਇਹ ਦੋਵੇਂ ਸਾਈਡਾਂ ਦੀ ਸਮਾਨਤਾ ਨੂੰ ਦਿਖਾਉਂਦਾ ਵਿੱਚ ਪ੍ਰੂਵਸ ਦਾ ਫਾਰਮੂਲਾ ਜੋ ਕਿ ਫਾਰਮੂਲੇ ਨੂੰ ਸਾਬਤ ਕਰਦਾ ਹੈ with the help of integral from minus infinity to plus infinity raised to power iota ax dx is equal to 2 pi delta of a ਇਸ ਦੀ ਹੈਲਪ ਦੇ ਨਾਲ ਇਹ ਵਾਲਾ ਸਾਰਾ ਫਾਰਮੂਲਾ ਹੈ ਇਹ ਵਾਲਾ ਫਾਰਮੂਲਾ ਬਣ ਜਾਂਦਾ ਇਸ ਦੇ ਵਿੱਚ ਕਿਊ ਤੇ ਪੀ ਕਿਊ ਪ੍ਰਾਈਮ ਤੇ ਪੀ ਡਬਲ ਪ੍ਰਾਈਮ ਦੇ ਜਿਹੜਾ ਪ੍ਰੋਡਕਟ ਹੈ ਇਹ ਇੰਟੀਗਰਲ ਫਾਰਮ ਦੇ ਵਿੱਚ ਇਸ ਨੂੰ ਲਿਖਿਆ ਜਾਵੇ ਤਾਂ ਇਸ ਤਰ੍ਹਾਂ ਨਾਲ ਇਹ ਪਹਿਲਾਂ ਦੱਸਿਆ ਸੀ ਕਿ ਸਾਰਾ ਵੈਲਿਊ ਇਸ ਦੀ 1 ਹੈ ਕਿਊ ਪ੍ਰਾਈਮ ਤੇ ਪੀ ਪ੍ਰਾਈਮ ਦੇ ਇਨਰ ਪ੍ਰੋਡਕਟ ਦੇ ਨਾਲ ਇੰਟੀਗਰਲ ਫਾਰਮ ਹੈ ਇਸ ਤਰ੍ਹਾਂ ਨਾਲ ਲਿਖਦੇ ਹਾਂ ਸੀ ਪ੍ਰਾਈਮ ਦਾ ਕੰਜੂਗੇਟ ਤੇ ਸੀ ਡਬਲ ਪ੍ਰਾਈਮ ਤੇ ਇਹ ਫਾਰਮੂਲਾ ਫਿਰ ਇਸ ਤਰ੍ਹਾਂ ਬਣ ਜਾਂਦਾ ਦੇ ਵਿੱਚ ਇੱਥੇ ਅਸੀਂ ਇੰਟੀਗਰਲ ਫਾਰਮ ਦੀ ਜਗ੍ਹਾ 2 ਪਾਈ ਡੈਲਟਾ p ਪ੍ਰਾਈਮ ਮਾਈਨਸ p ਡਬਲ ਪ੍ਰਾਈਮ ਵਾਲਾ ਡੈਲਟਾ ਫੰਕਸ਼ਨ ਲਿਖਦੇ ਹਾਂ ਡਿਵਾਈਡਡ ਬਾय h ਦੇ ਨਾਲ ਹੋਰ ਅੱਗੇ ਅਸੀਂ ਸੋਲਵ ਕਰਦੇ ਹਾਂ ਤਾਂ ਇੱਥੇ h ਬਾਰ ਦੀ ਜਗ੍ਹਾ ਅਗਰ ਅਸੀਂ ਸਿੰਪਲ h ਯੂਜ਼ ਕਰਦੇ ਹਾਂ ਜਿਸ ਦੇ ਨਾਲ ਜਿਹੜਾ h ਬਾਰ ਹੈ h ਬਾਈ 2 ਪਾਈ ਹੁੰਦਾ ਤੇ ਇੱਥੇ ਪਾਈ ਨਾਲ ਕੈਂਸਲ ਰਹਿ ਜਾਂਦਾ ਅੱਗੇ ਹੋਰ ਅਸੀਂ ਸਿੰਪਲੀਫਾਈ ਕਰਕੇ ਲਿਖਦੇ ਹਾਂ ਤਾਂ ਇੱਥੇ c ਪ੍ਰਾਈਮ ਤੇ c ਡਬਲ ਪ੍ਰਾਈਮ ਦੀ ਜਗ੍ਹਾ ਇੱਥੇ c ਸਕੁਅਰ ਇਸ ਦੀ ਐਬਸੋਲਿਊਟ ਵੈਲਿਊ ਹੈ ਦਾ ਸਕੁਅਰ ਲਿਖ ਸਕਦੇ ਹਾਂ ਤੇ ਕਿਉਂਕਿ ਇਹ ਸਾਰਾ ਇੱਕ ਨੰਬਰ ਹੀ ਹੈ ਪ੍ਰੋਡਕਟ ਤੇ ਡੈਲਟਾ ਫੰਕਸ਼ਨ ਦੇ ਅੰਦਰ ਇਹ p ਪ੍ਰਾਈਮ ਤੇ p ਡਬਲ ਪ੍ਰਾਈਮ ਦਾ ਡੈਲਟਾ ਫੰਕਸ਼ਨ ਹੈ we have obtained an eigenvalue of p belonging to any real eigenvalue p prime its representative being given by equation ਤਾਂ ਅਸੀਂ ਕਿਸੇ ਵੀ ਵਾਸਤਵਿਕ eigenvalue p ਪ੍ਰਾਈਮ ਦੇ ਨਾਲ ਸੰਬੰਧਿਤ p ਦਾ ਇੱਕ eigencat ਪ੍ਰਾਪਤ ਕੀਤਾ ਹੈ ਜਿਸ ਦਾ ਰਿਪਰੈਜ਼ੈਂਟੇਟਿਵ ਇਕੁਏਸ਼ਨ ਦੇ ਦੁਆਰਾ ਲਿਖਿਆ ਜਾਂਦਾ q prime ਤੇ p prime ਦਾ inner product is equal to p prime e raised to power iota p prime q prime divided by h bar. Any cat x cat can be expanded in terms of these eigencats of p since its representative q prime x prime the inner product can be expanded in terms of the representatives given by this equation by Fourier analysis. ਕੋਈ ਵੀ ਜਿਹੜਾ ਕੈਟ ਹੈ ਐਕਸ ਕੈਟ ਹੈ ਜਿਵੇਂ ਇਹ ਇਹਨਾਂ ਦੇ ਆਈਗਨ ਕੈਟਾਂ ਦੀ ਭਾਸ਼ਾ ਦੇ ਵਿੱਚ ਫੈਲਾਇਆ ਜਾ ਸਕਦਾ ਕਿਉਂਕਿ ਇਹਨਾਂ ਦਾ ਇਸਦਾ ਜਿਹੜਾ ਰਿਪਰੈਜ਼ੈਂਟੇਟਿਵ ਹੈ ਕਿਊ ਪ੍ਰਾਈਮ
ਨਾਲ x ਦਾ ਜੋ ਇਨਰ ਪ੍ਰੋਡਕਟ ਹੈ x ਕੱਟ ਦਾ ਉਹ ਜਿਹੜੇ ਫੋਰੀਅਰ ਐਨਾਲਿਸਿਸ ਦੁਆਰਾ ਇਸ ਇਕੁਏਸ਼ਨ ਦੇ ਰਿਪਰੈਜ਼ੈਂਟੇਟਿਵਸ ਦੀਆਂ ਭਾਸ਼ਾ ਦੇ ਟਰਮਾਂ ਵਿੱਚ ਫੈਲਾਇਆ ਜਾ ਸਕਦਾ ਹੈ। ਇਹਨਾਂ ਦਾ ਇਨਰ ਪ੍ਰੋਡਕਟ ਹੈ ਇਹ ਜਿਹੜਾ ਰਿਪਰੈਜ਼ੈਂਟੇਟਿਵ ਹੈ ਇਸਦਾ ਇਸ ਇਕੁਏਸ਼ਨ ਦੇ ਉਹਦੇ ਵਿੱਚ ਫੈਲਾਇਆ ਜਾ ਸਕਦਾ ਹੈ। ਕਿਊ ਪ੍ਰਾਈਮ ਤੇ ਪੀ ਪ੍ਰਾਈਮ ਦਾ ਇਨਰ ਪ੍ਰੋਡਕਟ ਇਜ਼ ਇਕੁਅਲ ਟੂ ਪੀ ਪ੍ਰਾਈਮ ਈ ਰੇਜ਼ ਟੂ ਪਾਵਰ ਆਇਓਟਾ ਪੀ ਪ੍ਰਾਈਮ ਕਿਊ ਪ੍ਰਾਈਮ ਬਾय h bar. It follows that the momentum p is an observable in agreement with the experimental result that momentum can be observed. ਤਾਂ ਇਸ ਤੋਂ ਪਤਾ ਚੱਲਦਾ ਕਿ ਜਿਹੜਾ ਮੋਮੈਂਟਮ p ਹੈ ਇਹ ਇੱਕ observable ਹੈ ਜੋ ਕਿ ਜਿਹੜੇ ਪ੍ਰਯੋਗਿਕ ਨਤੀਜੇ ਨੇ ਉਹਨਾਂ ਦੇ ਨਾਲ ਸਹਿਮਤੀ ਦੇ ਵਿੱਚ ਹੈ ਤੇ ਮੋਮੈਂਟਾ ਕੈਨ ਬੀ ਆਬਜ਼ਰਵਡ ਇਸ ਨੂੰ ਨਿਰੀਖਤ ਕੀਤਾ ਜਾ ਸਕਦਾ ਹੈ ਐਸਾ ਨਹੀਂ ਨਿਰੀਖਣ ਕੀਤਾ ਜਾ ਸਕਦਾ ਮੋਮੈਂਟਮ ਇਹ ਇੱਕ ਆਬਜ਼ਰਵੇਬਲ ਹੈ। This symmetry now appears between Q and P. ਹੁਣ Q ਅਤੇ P ਪੋਜੀਸ਼ਨ ਅਤੇ ਮੋਮੈਂਟਾ ਦੇ ਵਿੱਚ ਵਿਗਿਆਨਿਕ ਦਿਸਦੀ ਹੈ। Each of them is an observable with eigen-values extending from -. ਇਹਨਾਂ ਵਿੱਚੋਂ ਜਿਹੜਾ ਹਰੇਕ ਮੋਮੈਂਟਮ ਤੇ ਪੋਜੀਸ਼ਨ ਦੋਵੇਂ ਹੀ observable ਨੇ ਜਿਨ੍ਹਾਂ ਦੀ ਜਿਹੜੀ ਆਈਗਨ ਵੈਲਿਊਜ਼ ਨੇ ਉਹ -∞ ਤੋਂ +∞ ਤੱਕ ਫੈਲਦੀਆਂ ਨੇ ਐਂਡ ਦਾ ਕਮਿਊਟੇਸ਼ਨ ਰਿਲੇਸ਼ਨ ਕਨੈਕਟਿੰਗ ਟੂ Q ਐਂਡ P ਤੇ ਜਿਹੜੀ ਪੋਜੀਸ਼ਨ ਤੇ ਮੋਮੈਂਟਮ ਦੇ ਜੋੜਨ ਵਾਲੇ ਦਾ ਰਿਲੇਸ਼ਨ ਹੈ ਕਮਿਊਟੇਸ਼ਨ ਰਿਲੇਸ਼ਨ ਜਿਸ ਨੂੰ ਆਪਾਂ ਇਸ ਤਰ੍ਹਾਂ ਲਿਖਦੇ ਹਾਂ Q P - Q equal to iota h bar equation ਦੇ ਨਾਲ remains invariant if we interchange Q and P and write -iota for iota. ਇਹ ਜਿਹੜੀ ਇਕੁਏਸ਼ਨ ਹੈ ਇਹ ਵੀ ਫਿਰ ਰਹਿੰਦੀ ਹੈ ਤਬਦੀਲੀ ਹੁੰਦੀ ਜੇਕਰ ਅਸੀਂ Q ਤੇ P ਆਪਸ ਵਿੱਚ ਬਦਲ ਦਈਏ Q ਦੀ ਜਗ੍ਹਾ P ਲਿਖੀਏ P ਦੀ ਜਗ੍ਹਾ Q ਲਿਖੀਏ ਤੇ ਇੱਧਰ iota ਦੀ ਜਗ੍ਹਾ -iota ਲਿਖ ਕੇ ਵੀ ਸੇਮ ਗੱਲ ਹੁੰਦੀ ਹੈ ਇਹ ਇੱਕ ਸਰਲ ਜੀ ਗੱਲ ਹੈ। We have set up a representation with Q diagonal and P equal to -iota h bar d by dq. ਅਸੀਂ ਇੱਕ ਐਸੀ ਰਿਪਰੈਜ਼ੈਂਟੇਸ਼ਨ ਦਾ ਸੈਟਅਪ ਕੀਤਾ ਹੈ ਦੇ ਵਿੱਚ Q ਹੈ ਜਿਹੜਾ ਡਾਇਗਨਲ ਹੈ ਤੇ ਮੋਮੈਂਟਮ ਹੈ ਜੋ ਇਹ iota ਨਾਲ ਥੈਂਕਸ ਦੀ ਮਲਟੀਪਲੀਕੇਸ਼ਨ ਨਾਲ मोमेंटम ऑपरेटर dy dq डिफरेंशियल ऑपरेटर है जो डेरिवेटिव के तौर पे ये के बराबर ਜਿਹੜਾ मोमेंटम है। It follows from the symmetry that we can also set up a representation which be diagonal and position Q is equal to iota h bar d by dp. The operator d by dp being defined by a procedure similar to that used for d by dq. ਸਿਮਟਰੀ ਤੋਂ ਇਹ ਪਤਾ ਚੱਲਦਾ ਕਿ ਅਸੀਂ ਮੋਮੈਂਟਮ ਇੱਕ ਐਸੀ ਰਿਪਰੈਜ਼ੈਂਟੇਸ਼ਨ ਵੀ ਸੈਟਅਪ ਕਰ ਸਕਦੇ ਹਾਂ ਜਿਸ ਦੇ ਵਿੱਚ ਜਿਹੜਾ ਮੋਮੈਂਟਮ ਡਾਇਗਨਲ ਹੋਵੇ ਤੇ ਇੱਕ ਪੋਜੀਸ਼ਨ ਹੈ ਇਹ iota h bar d by dp ਹੋਵੇ। ਇੱਥੇ ਦੇਖੋ d ਕਿਊ ਹੈ ਇੱਥੇ dp ਹੈ d ਕਿਊ ਦੇ ਸੰਦਰਭ ਦੇ ਵਿੱਚ ਇੱਥੇ ਡੈਰੀਵੇਟਿਵ ਲਿਆ ਜਾਂਦਾ ਇੱਥੇ ਮੋਮੈਂਟਮ ਦੇ ਸੰਦਰਭ ਦੇ ਵਿੱਚ ਵਿਦ ਰਿਸਪੈਕਟ ਟੂ ਮੋਮੈਂਟਮ dy dp ਹੈ ਡੈਰੀਵੇਟਿਵ ਹੈ ਤੇ ਅਸੀਂ ਇਸ ਨੂੰ ਇਸ ਤਰ੍ਹਾਂ ਨਾਲ ਵੀ ਸਕਦੇ ਹਾਂ ਲੇਕਿਨ ਇੱਥੇ ਆਇਓਟਾ ਦੀ ਜਗ੍ਹਾ ਅਸੀਂ -iota ਦੀ ਜਗ੍ਹਾ ਪੋਜ਼ਿਟਿਵ ਆਇਓਟਾ ਯੂਜ਼ ਕਰਦੇ ਹਾਂ ਦੀ ਆਪਰੇਟਰ dy dp ਯੂਜ਼ ਕਰਾਂਗੇ ਇੱਥੇ ਜੋ ਕਿ ਉਸੇ ਪ੍ਰੋਸੀਜਰ ਦੇ ਨਾਲ ਡਿਫਾਈਨ ਕੀਤਾ ਜਾ ਸਕਦਾ ਜੋ ਅਸੀਂ dy dq ਦੇ ਲਈ use ਕਰਦੇ ਹਾਂ। This representation will be called the momentum representation. ਤਾਂ ਇਸ representation ਨੂੰ
मोमेंटम रिप्रेजेंटेशन मोमेंटम प्रस्तुति किया जाएगा. It is less useful than the previous Schrodinger because while the Schrodinger representation enables one to express as an operator of differentiation any function of Q and P that is a power series in the momentum representation enables one to express any function of Q and P that is a power series in Q. And the important quantity dynamics are almost all, always power series, but are often not power series in Q. ਤਾਂ ਜਿਹੜੀ ਮੋਮੈਂਟਮ ਆਫ ਰਿਪਰੈਜ਼ੈਂਟੇਸ਼ਨ ਹੈ ਇਹ ਸ਼੍ਰੋਡਿੰਜਰ ਇਕੁਏਸ਼ਨ ਜੋ ਪਹਿਲਾਂ ਪੜ੍ਹੀ ਆ ਇਸ ਤੋਂ ਘੱਟ ਲਾਭਦਾਇਕ ਹੈ ਕਿਉਂਕਿ ਜਦੋਂ ਦੀ ਰਿਪਰੈਜ਼ੈਂਟੇਸ਼ਨ ਸ਼੍ਰੋਡਿੰਜਰ ਇਕੁਏਸ਼ਨ ਹੈ ਸਾਨੂੰ ਇੱਕ ਆਪਰੇਟਰ ਨੂੰ ਦਰਸਾਉਣ ਦੇ ਯੋਗ ਕਰਦੀ ਹੈ ਜੋ ਡਿਫਰੈਂਸ਼ੀਏਸ਼ਨ ਦਾ ਆਪਰੇਟਰ ਹੈ ਜੋ ਕਿ ਪੋਜੀਸ਼ਨ ਦੇ ਕਿਸੇ ਪੋਜੀਸ਼ਨ ਦੇ ਮੋਮੈਂਟਮ ਦੇ ਕਿਸੇ ਫੰਕਸ਼ਨ ਦੀ ਡਿਫਰੈਂਸ਼ੀਏਸ਼ਨ ਦੇ ਆਪਰੇਟਰ ਦੇ ਤੌਰ ਤੇ ਸਾਨੂੰ ਦਰਸਾਉਣ ਦੇ ਯੋਗ ਕਰਦੀ ਹੈ ਐਂਡ ਪੀ that is a power series in P. ਤੇ ਇਸ ਦੇ ਵਿੱਚ ਜਿਹੜਾ P ਜੋ P ਦੀ ਮੋਮੈਂਟਮ ਦੀ ਪਾਵਰ ਸੀਰੀਜ਼ ਦੇ ਵਿੱਚ ਹੁੰਦਾ ਤਾਂ ਮੋਮੈਂਟਮ ਰਿਪਰੈਜ਼ੈਂਟੇਸ਼ਨ enables one ਜਿਹੜੀ ਮੋਮੈਂਟਮ ਰਿਪਰੈਜ਼ੈਂਟੇਸ਼ਨ ਹੈ ਇਹ ਸਾਨੂੰ ਗੱਲ ਦੇ ਯੋਗ ਕਰਦੀ ਹੈ ਕਿ ਕਿਸੇ ਫੰਕਸ਼ਨ ਕਿਊ ਦੇ ਫੰਕਸ਼ਨ ਦੇ ਰੂਪ ਦੇ ਵਿੱਚ ਇਸ ਨੂੰ ਕਿਊ ਅਤੇ P ਦੇ ਪਹਿਲਾਂ ਸਾਨੂੰ P ਤੇ ਕਿਊ ਦੇ ਐਸੀ ਪਾਵਰ ਸੀਰੀਜ਼ ਦੇ ਵਿੱਚ ਸਾਨੂੰ ਦਿਖਾਉਣ ਯੋਗ ਕਰਦੀ ਜਿੱਥੇ ਉਹ P ਦੇ ਵਿੱਚ ਇੱਕ ਪਾਵਰ ਸੀਰੀਜ਼ ਦੇ ਵਿੱਚ ਹੁੰਦਾ ਤੇ ਇੱਥੇ ਦਾ ਮੋਮੈਂਟਮ ਰਿਪਰੈਜ਼ੈਂਟੇਸ਼ਨ ਹੈ ਇਹ ਸਾਨੂੰ ਕਿਸੇ ਕਿਸੇ ਵੀ ਐਸੇ ਫੰਕਸ਼ਨ ਦੇ ਰੂਪ ਦੇ ਵਿੱਚ ਦਿਖਾਉਣ ਯੋਗ ਕਰਦੀ ਹੈ ਜੋ ਕਿਊ ਅਤੇ P ਦਾ ਇੱਕ ਐਸਾ ਫੰਕਸ਼ਨ ਹੁੰਦਾ ਜੋ ਕਿ ਪੋਜੀਸ਼ਨ ਦੇ ਪਾਵਰ ਸੀਰੀਜ਼ ਦੇ ਰੂਪ ਦੇ ਵਿੱਚ ਹੁੰਦਾ ਐਂਡ ਦਾ ਇੰਪੋਰਟੈਂਟ ਕੁਆਂਟੀਜ਼ ਇਨ ਡਾਇਨਾਮਿਕਸ ਆਰ ਆਲਮੋਸਟ ਆਲਵੇਜ਼ ਪਾਵਰ ਸੀਰੀਜ਼ ਇਨ ਤੇ ਜਿਹੜੀਆਂ ਡਾਇਨਾਮਿਕਸ ਦੇ ਵਿੱਚ ਮਹੱਤਵਪੂਰਨ ਮਾਤਰਾਵਾਂ ਹੁੰਦੀਆਂ ਨੇ ਉਹ ਜ਼ਿਆਦਾਤਰ ਹਮੇਸ਼ਾ ਮੋਮੈਂਟਮ ਦੀ ਪਾਵਰ ਸੀਰੀਜ਼ ਦੇ ਵਿੱਚ ਹੁੰਦੀਆਂ ਬਟ ਆਰ ਆਫਨ ਨਾਟ ਪਾਵਰ ਸੀਰੀਜ਼ ਜੋ ਪੋਜੀਸ਼ਨ ਦੀ ਪਾਵਰ ਸੀਰੀਜ਼ ਦੇ ਵਿੱਚ ਨਹੀਂ ਇਸ ਦੇ ਲਈ ਜਿਹੜੀ ਸ਼੍ਰੋਡਿੰਜਰ ਰਿਪਰੈਜ਼ੈਂਟੇਸ਼ਨ ਹੈ ਇਹ ਜ਼ਿਆਦਾ ਵਰਤੀ ਜਾਂਦੀ ਹੈ ਦੂਜੀ ਮੋਮੈਂਟਮ ਰਿਪਰੈਜ਼ੈਂਟੇਸ਼ਨ ਘੱਟ ਵਰਤੀ all the same the momentum representation is a value is of value for certain problems ਫਿਰ ਵੀ ਜਿਹੜੀ ਮੋਮੈਂਟਮ ਰਿਪਰੈਜ਼ੈਂਟੇਸ਼ਨ ਹੈ ਇਹ ਕੁਝ ਸਮੱਸਿਆਵਾਂ ਦੇ ਲਈ ਵੈਲਿਊ ਰੱਖਦੀ ਹੈ ਜੋ ਅੱਗੇ 50ਵੇਂ ਚੈਪਟਰ ਵਿੱਚ let's calculate the transformation function q the inner product ਹੈ ਜੋ q prime p prime ਦਾ connecting the two representation ਤਾਂ ਉਹ ਦੋਵੇਂ ਰਿਪਰੈਜ਼ੈਂਟੇਸ਼ਨਾਂ ਨੂੰ ਵਾਲਾ ਜਿਹੜਾ ਟਰਾਂਸਫਰਮੇਸ਼ਨ ਫੰਕਸ਼ਨ ਹੈ q ਤੇ p prime ਦਾ ਇਨਰ ਪ੍ਰੋਡਕਟ ਦਾ ਕੈਲਕੂਲੇਟ ਕਰਦੇ ਹਾਂ the basic cats p prime cat of the momentum representation are eigencats of p and their Schrodinger representative q prime p prime the inner product are given by the basic करने momentum representation ਦੇ p cat momentum ਵਾਲੇ ਇਹ p ਦੇ eigencat ਨੇ ਤੇ ਇਹਨਾਂ ਦਾ ਜਿਹੜਾ Schrodinger representation ਹੈ ਉਸ ਨਾਲ ਅਸੀਂ ਲਿਖਦੇ ਹਾਂ q prime p prime ਦਾ inner product is equal to c prime e raised to the power minus iota p prime q prime h bar with the coefficients c prime suitably chosen ਜਿਸ ਦੇ ਵਿੱਚ c prime ਜਾਂਦਾ ਕੋਫੀਸ਼ੀਐਂਟ ਜੋ ਤਾਂ ਕੀਤਾ ਜਾਂਦਾ ਇਸ ਨਾਲ ਇਸ ਨੂੰ ਢੁਕਵੇਂ ਤੌਰ ਤੇ ਚੁਣਿਆ ਜਾਂਦਾ the phase factors of these basic cuts must be
So as to make P equal to minus iota h bar d by d ਕਿਉ ਹੋਲਡ ਤਾਂ ਜਿਹੜਾ ਫੇਜ਼ ਫੈਕਟਰ ਹੈ ਇੱਥੇ e ਰੇਜ਼ ਟੂ ਪਾਵਰ ਵਾਲਾ ਜਿਵੇਂ ਪਹਿਲਾਂ ਪੜਿਆ ਸੀ ਉਹ ਨਾ ਬੇਸਿਕ ਕੈਟਾਂ ਦੇ ਲਈ ਇਸ ਤਰ੍ਹਾਂ ਦਾ ਚੁਣਿਆ ਜਾਣਾ ਚਾਹੀਦਾ ਤਾਂ ਜੋ ਜਿਹੜਾ ਮੋਮੈਂਟਮ ਹੈ ਇਜ਼ ਇਕੁਅਲ ਟੂ ਮਾਈਨਸ ਆਇਓਟਾ ਐਚ ਬਾਰ ਡੀ ਬਾਈ ਡੀ ਕਿਊ ਦਾ ਜਿਹੜਾ ਸਟੈਂਡਰਡ ਜੋ ਨੋਟੇਸ਼ਨ ਹੈ ਇਹ ਲਾਗੂ ਹੁੰਦੀ The easiest way to bring this condition is to use the symmetry between Q and P refer to verb according to which Q prime bra and P bra prime cat must go over into P prime the Q prime the inner product. If we interchange of Q prime and P prime and write minus iota for iota ਤਾਂ ਜਿਹੜਾ ਸਭ ਤੋਂ ਆਸਾਨ ਤਰੀਕਾ ਹੈ ਇਸ ਕੰਡੀਸ਼ਨ ਨੂੰ ਲਿਆਉਣ ਦਾ ਤੇ ਉਹ ਹੈਗਾ ਕਿ ਸਿਮੈਟਰੀ ਹੈ ਕਿਊ ਤੇ ਪੀ ਦੇ ਵਿੱਚ ਜਿਵੇਂ ਜੋ ਪੜ੍ਹੀ ਹੈ ਸਿਮੈਟਰੀ ਨੂੰ ਵਰਤਣ ਦਾ ਅਕੋਰਡਿੰਗ ਟੂ ਜਿਸ ਦੇ ਮੁਤਾਬਕ ਕਿਊ ਤੇ ਪੀ ਦਾ ਜੋ ਇਨਰ ਪ੍ਰੋਡਕਟ ਹੈ ਉਹ ਪੀ ਤੇ ਕਿਊ ਦੇ ਇਨਰ ਪ੍ਰੋਡਕਟ ਦੇ ਜਗ੍ਹਾ ਲਿਖ ਸਕਦੇ ਹਾਂ ਤੇ ਜਿਸ ਦੇ ਵਿੱਚ ਅਸੀਂ ਕਿਊ ਤੇ ਪੀ ਇੰਟਰਚੇਂਜ ਕਰਕੇ ਲਿਖ ਸਕਦੇ ਹਾਂ ਤੇ ਆਇਓਟਾ ਮਾਈਨਸ ਆਇਓਟਾ ਦੀ ਜਗ੍ਹਾ ਆਇਓਟਾ ਯੂਜ਼ ਕਰ ਸਕਦੇ ਸਿਰਫ ਇੰਨਾ ਕੰਮ ਕਰਨਾ ਹੁੰਦਾ ਤੇ ਪੀ ਦੀ ਜਗ੍ਹਾ ਕਿਊ ਨੂੰ ਆਪਸ ਵਿੱਚ ਬਦਲ ਕੇ ਲਿਖ ਸਕਦੇ ਹਾਂ ਤੇ ਇਹਦੇ ਵਿੱਚ ਆਇਓਟਾ ਮਾਈਨਸ ਆਇਓਟਾ ਉੱਥੇ ਮਾਈਨਸ ਦੀ ਚਿੰਨ੍ਹ ਬਦਲ ਕੇ ਪੋਜ਼ਿਟਿਵ ਕਰਕੇ ਲਿਖ ਸਕਦੇ now q prime p prime inner product is equal to the right handed side of this equation p prime e raised to power iota prime q prime by h bar ਇੱਥੇ ਜਿਵੇਂ p ਤੇ q ਦੀ ਜਗ੍ਹਾ ਅਸੀਂ q prime ਤੇ p prime ਸਕਦੇ ਹਾਂ ਇੱਥੇ ਉਲਟਾ ਦੀ ਜਗ੍ਹਾ ਅਸੀਂ ਪੋਜ਼ਿਟਿਵ ਉਲਟਾ ਲਿਖ ਸਕਦੇ ਹਾਂ ਮਾਈਨਸ ਉਲਟਾ ਦੀ ਜਗ੍ਹਾ ਐਂਡ p prime q prime ਦਾ ਜੋ ਇਨਰ ਪ੍ਰੋਡਕਟ ਹੈ to the conjugate complex expression and hence c prime must be independent of p ਇੱਥੇ ਜਿਹੜਾ c prime ਹੈ ਉਹ p prime ਦਾ ਅੰਤਰ ਹੋਣਾ ਚਾਹੀਦਾ ਹੈ thus c prime is just a number c ਇੱਥੇ c prime ਹੈ c ਹੁੰਦਾ further P must have P prime, P double prime, the inner product is equal to delta of P prime minus double prime, which shows on comparison with P with Q prime to P double prime, the inner product is equal to prime absolute value square H multiplied by delta function of P prime and P double prime, that P is equal to H under root of H. ਤਾਂ ਇਸ ਤੋਂ ਅੱਗੇ ਹੋਰ ਸਾਡੇ ਕੋਲ ਜਿਹੜਾ ਇਹ ਫੰਕਸ਼ਨ ਹੈ ਪੀ ਪ੍ਰਾਈਮ ਤੇ ਪੀ ਡਬਲ ਪ੍ਰਾਈਮ ਦਾ ਇਨਰ ਪ੍ਰੋਡਕਟ ਵਾਲਾ ਕਿ ਇਹ ਡੈਲਟਾ ਫੰਕਸ਼ਨ ਹੈ ਦੇ ਵਿੱਚ ਇਹ ਵੈਲਿਊਜ਼ ਤਾਂ ਹੋਲਡ ਕਰਦੀ ਹੈ ਅਗਰ ਦੋਨੋਂ ਬਰਾਬਰ ਹੋਣ ਪੀ ਪ੍ਰਾਈਮ ਤੇ ਪੀ ਡਬਲ ਪ੍ਰਾਈਮ ਅਦਰਵਾਈਜ਼ ਇਹ ਵੈਲਿਊ ਜ਼ੀਰੋ ਹੋ ਜਾਂਦੀ ਹੈ ਜਿਸ ਦਾ ਜੋ ਇਹ ਦਿਖਾਉਂਦੀ ਹੈ ਕਿ ਕਿਊ ਤੇ ਪੀ ਦਾ ਜਿਹੜਾ ਇਨਰ ਪ੍ਰੋਡਕਟ ਹੈ ਦੇ ਵਿੱਚ ਇੱਕ ਅਲੱਗ ਵੈਕਟਰ ਕਿਊ ਦਾ ਪੀ ਦੀ ਕਿਸੇ ਹੋਰ ਆਈਗਨ ਕੈਟ ਦੇ ਨਾਲ ਇਸਦਾ ਜਿਹੜਾ ਇਨਰ ਪ੍ਰੋਡਕਟ ਹੈ ਉਹ ਇਹਦਾ ਡੈਲਟਾ ਫੰਕਸ਼ਨ ਦੇ ਨਾਲ ਮਲਟੀਪਲਾਈ ਕੀਤਾ ਹੋਇਆ ਸੀ ਸਕੁਅਰ ਤੇ ਪਲੈਂਕਸ ਕਾਂਸਟੈਂਟ ਹੈ ਇਸ ਦੇ ਵਿੱਚ ਜਿਹੜਾ ਸੀ ਹੈ ਉਹ ਐਚ ਤੋਂ ਐਚ ਰੇਜ਼ ਟੂ ਪਾਵਰ 1/2 ਯਾਨੀ ਕਿ ਪਲੈਂਕਸ ਕਾਂਸਟੈਂਟ ਦੇ ਅੰਡਰ ਰੂਟ ਦੇ ਬਰਾਬਰ ਹੁੰਦਾ ਸਕੁਅਰ ਰੂਟ ਦੇ we can choose the arbitrary constant phase factor in either representation so as to make c equal to h under root b and we then get
क्यू प्राइम का इनर प्रोडक्ट इज एच हाफ is to power iota p prime q prime p का h bar for the transformation ਤਾਂ ਫਿਰ ਅਸੀਂ ਇੱਕ ਮਨਚਾਹਾ ਕਾਂਸਟੈਂਟ ਫੇਜ਼ ਫੈਕਟਰ ਕਿਸੇ ਵੀ ਰਿਪਰੈਜ਼ੈਂਟੇਸ਼ਨ ਬਣ ਸਕਦੇ ਹਾਂ ਤਾਂ ਜੋ ਜਿਹੜਾ ਦੀ ਵੈਲਿਊ ਹੈ ਇਹ h ਦੇ ਸਕੁਅਰ ਰੂਟ ਜਿੰਨੀ ਰਹੇ ਤੇ ਫਿਰ ਸਾਨੂੰ ਇਹ ਮਿਲੇਗਾ q ਪ੍ਰਾਈਮ ਤੇ p ਪ੍ਰਾਈਮ ਦਾ ਇਨਰ ਪ੍ਰੋਡਕਟ ਆ ਜਿਹੜਾ ਇਹ h ਦਾ ਅੰਡਰ ਰੂਟ ਤੇ e ਟੂ ਪਾਵਰ ਆਇਓਟਾ p ਪ੍ਰਾਈਮ q ਪ੍ਰਾਈਮ h ਬਾਰ ਜੋ ਕਿ ਟ੍ਰਾਂਸਫਰ ਫੰਕਸ਼ਨ ਦੇ ਲਈ ਸਾਨੂੰ ਇਹ ਵੈਲਿਊ ਮਿਲਦੀ ਹੈ ਜਿੱਥੇ ਅਸੀਂ ਆਇਓਟਾ ਦੇ ਨਾਲ ਪੋਜ਼ਿਟਿਵ ਸਾਈਨ ਯੂਜ਼ ਕਰਕੇ the foregoing work may easily be generalized to a system with n degrees of freedom, divisible in terms of n q's and np. Here the eigenvalues of each q running from minus ਜਿਹੜਾ ਇਹ ਚੱਲ ਰਿਹਾ ਕੰਮ ਹੈ ਇਹ ਆਸਾਨੀ ਨਾਲ ਕਿਸੇ ਐਸੇ ਸਿਸਟਮ ਐਨਾਲਾਈਜ਼ ਕੀਤਾ ਜਾ ਸਕਦਾ ਸਰਵ ਸੁਧਾਰੀਕਰਨ ਇਸਦਾ ਕੀਤਾ ਜਾ ਸਕਦਾ ਜਿਨ੍ਹਾਂ ਦੀਆਂ n ਡਿਗਰੀਜ਼ ਹੋਣ ਅਸੀਂ ਪਹਿਲਾਂ ਸਿਰਫ ਇੱਕੋ ਡਿਗਰੀ ਦੇ ਉੱਤੇ ਸਾਰੀ ਸਕੈਨ ਕੀਤਾ ਹੁਣ ਅਸੀਂ n ਡਿਗਰੀਜ਼ ਆਜ਼ਾਦੀ ਦੀਆਂ n ਡਿਗਰੀਆਂ ਹੋਣ ਜਿਹੜੇ ਸਿਸਟਮ ਦੇ ਲਈ ਵੀ ਇਸਨੂੰ ਜਨਰਲਾਈਜ਼ ਕਰ ਸਕਦੇ ਹਾਂ ਜੋ ਕਿ ਦੇ ਵਿੱਚ ਜਿਹੜੇ ਕਿਊ ਤੇ ਪੀ n ਗਿਣਤੀ ਦੇ ਹੋਣ ਤੇ ਉਹਨਾਂ ਦੇ ਵਿੱਚ ਜਿਹੜਾ ਸਿਸਟਮ ਹੈ ਦਰਸਾਉਣ ਜੋ ਹੋਵੇ ਵਿੱਚ ਇਹਨਾਂ ਦੀਆਂ ਆਈਗਨ ਵੈਲਿਊਜ਼ ਨੇ ਜਿਹੜੀਆਂ ਮਾਈਨਸ ਉਹ ਕਿਊ ਦੀਆਂ ਜਿਹੜੀਆਂ ਆਈਗਨ ਵੈਲਿਊਜ਼ ਨੇ ਮਾਈਨਸ ਤੋਂ ਇਨਫਿਨਿਟੀ ਤੱਕ ਜਾਂਦੀਆਂ ਹੋਣ each p will then be an observable ਤੇ ਜਿਹੜਾ ਹਰੇਕ ਮੋਮੈਂਟਮ ਹੈ ਇਹ ਇੱਕ observable ਹੋਵੇਗਾ with the eigen values running from minus ਜੋ ਕਿ ਜਿਸ ਦੀਆਂ ਜਿਹੜੀਆਂ ਆਈਗਨ ਵੈਲਿਊਜ਼ ਨੇ ਉਹ ਮਾਈਨਸ ਤੋਂ ਇਨਫਿਨਿਟੀ ਤੱਕ ਜਾਂਦੀਆਂ ਹੋਣਗੀਆਂ and there will be the sets of q's and of these ਤੇ ਜਿਹੜੇ q ਤੇ p ਦੇ ਸੈੱਟ ਨੇ ਉਹਦੇ ਦਰਮਿਆਨ ਸਿਮੈਟਰੀ ਹੋਵੇਗੀ the commutation relations variant of the interchange if we interchange each q r with the corresponding pr and write minus for iota ਤਾਂ ਅਸੀਂ ਕਿਤੇ ਕਿਊ ਦੇ ਸੈੱਟਾਂ ਦੇ ਵਿੱਚ ਇੱਕ ਹੋਵੇਗੀ ਦੇ ਕਮਿਊਟੇਸ਼ਨ ਤੇ ਜਿਹੜੇ ਕਮਿਊਟੇਸ਼ਨ ਰਿਲੇਸ਼ਨ ਨੇ ਉਹਨਾਂ ਦੇ ਉਹ ਵੀ ਸਥਿਰ ਰਹਿਣਗੇ ਅਗਰ ਅਸੀਂ ਹਰੇਕ ਕਿਊ ਆਰ ਦੇ ਲਈ ਪੀ ਆਰ ਦਾ ਸੰਬੰਧਿਤ ਪੀ ਆਰ ਹੈ ਉਸ ਨੂੰ ਕਰੀਏ ਆਪਸ ਵਿੱਚ ਪੀ ਆਰ ਨਾਲ ਚੇਂਜ ਕਰੀਏ ਕਿਊ ਆਰ ਨੂੰ ਤੇ ਮਾਈਨਸ ਏਓਟਾ ਦੀ ਜਗ੍ਹਾ ਅਸੀਂ ਏਓਟਾ ਯੂਜ਼ ਕਰਾਂਗੇ ਏਓਟਾ ਯੂਜ਼ ਕਰਦੇ ਹਾਂ a momentum representation can be set up in with P's are diagonal and each QR is equal to iota h bar d by dp ਤਾਂ ਫਿਰ ਜਿਹੜੀ ਮੋਮੈਂਟਮ ਰਿਪਰੈਜ਼ੈਂਟੇਸ਼ਨ ਹੈ ਉਸ ਨੂੰ ਸੈਟਅਪ ਕੀਤਾ ਜਾ ਸਕਦਾ ਜੋ ਜਿਸ ਦੇ ਵਿੱਚ ਜਿਹੜੇ P ਨੇ ਉਹ ਡਾਇਗਨਲ ਹੋਣ ਤੇ Q QR ਹੈ ਜੋ ਪੋਜੀਸ਼ਨ ਵੈਕਟਰ ਨੇ ਉਹ ਇਸ ਦੇ ਬਰਾਬਰ ਹੋਣ iota h bar d by dpr ਏਓਟਾ ਦੀ ਜਗ੍ਹਾ ਮਾਈਨਸ ਏਓਟਾ ਦੀ ਜਗ੍ਹਾ ਪੋਜ਼ਿਟਿਵ ਏਓਟਾ ਲਿਖਾਂਗੇ ਤੇ ਇੱਥੇ ਡੀ ਬਾਈ ਡੀ ਕਿਊ ਦੀ ਜਗ੍ਹਾ ਡੀਪੀਆਰ ਡੀਪੀ ਲਿਖਾਂਗੇ ਕਿਊ ਦੀ ਸੰਬੰਧਿਤ ਜਿਹੜੀ ਵੈਲਿਊ ਹੈ ਆਰ 1 2 3 ਡੀਪੀ 1 2 ਅਲੱਗ-ਅਲੱਗ ਦੇ ਲਈ ਅਲੱਗ-ਅਲੱਗ ਤਰ੍ਹਾਂ ਨਾਲ ਅਸੀਂ ਪਾਰਸ਼ਲ ਡਿਫਰੈਂਸ਼ੀਏਸ਼ਨ ਦੇ ਰੂਪ ਵਿੱਚ the transformation function connecting it with the Schrodinger representation will be given by the product of the transformation functions for each degree of freedom separately as is shown by the formula ਤਾਂ ਜਿਹੜਾ ਟ੍ਰਾਂਸਫਰਮੇਸ਼ਨ ਫੰਕਸ਼ਨ ਹੈ ਜੋ ਕਿ ਇਹਨਾਂ ਨੂੰ ਜੋੜਦਾ ਹੈ ਸ਼੍ਰੋਡਿੰਜਰ ਇਕੁਏਸ਼ਨ ਦੇ ਨਾਲ ਉਹ ਟ੍ਰਾਂਸਫਰਮੇਸ਼ਨ ਫੰਕਸ਼ਨਾਂ ਦੇ ਪ੍ਰੋਡਕਟ ਦੇ ਰੂਪ ਦੇ ਵਿੱਚ ਦਿੱਤਾ ਜਾਏਗਾ ਇੱਕ ਡਿਗਰੀ ਆਫ ਫਰੀडम ਫਰੀडम ਦੇ ਲਈ ਅਲੱਗ ਤੌਰ ਤੇ ਜੋ ਵੀ ਟ੍ਰਾਂਸਫਰਮੇਸ਼ਨ ਫੰਕਸ਼ਨ ਹੈ ਉਹ ਟ੍ਰਾਂਸਫਰ ਫੰਕਸ਼ਨਾਂ ਦੇ ਪ੍ਰੋਡਕਟ ਦੇ ਰਾਹੀਂ ਫਿਰ ਦਿੱਤਾ ਜਾਏਗਾ ਜਿਹੜਾ ਟ੍ਰਾਂਸਫਰਮੇਸ਼ਨ ਇਸ ਸ਼੍ਰੋਡਿੰਜਰ ਇਕੁਏਸ਼ਨ ਨਾਲ ਜੋੜਦਾ ਹੈ ਜੋ ਕਿ ਨੀਚੇ ਫਾਰਮੂਲੇ 'ਚ ਦਿਖਾਇਆ ਗਿਆ ਕਿ ਫਾਰਮੂਲਾ ਪੜ੍ਹਦੇ ਹਾਂ ਆਪਾਂ ਤੇ 20ਵੇਂ ਚੈਪਟਰ ਦਾ ਫਾਰਮੂਲਾ ਹੈ
एप्सिलॉन सॉरी साई प्राइम ए कैट का जो प्रोडक्ट है ये साई ਪ੍ਰਾਈਮ ਬੀ ਦਾ ਤੇ ਬੀ ਦਾ ਜੋ ਇਨਰ ਪ੍ਰੋਡਕਟ ਹੈ ਇਹਨਾਂ ਦੋਨਾਂ ਦਾ ਜੋ ਪ੍ਰੋਡਕਟ ਹੈ ਜਿਵੇਂ ਇਕੱਠਾ ਇੱਥੇ ਸਾਈ ਏ ਸਾਈ ਪ੍ਰਾਈਮ ਏ ਸਾਈ ਪ੍ਰਾਈਮ ਬੀ ਮਲਟੀਪਲਾਈ ਇੱਥੇ ਇਕੱਠਾ ਲਿਖ ਕੇ ਇਸ ਤਰ੍ਹਾਂ ਨਾਲ ਏ ਬੀ ਦੇ ਕੈਟ ਦੇ ਨਾਲ ਇਨਰ ਪ੍ਰੋਡਕਟ ਦੇ ਤੌਰ ਤੇ ਅਸੀਂ ਲਿਖ ਸਕਦੇ ਹਾਂ ਐਂਡ ਵਿਲ ਦਸ ਵੀ ਤੇ ਫਿਰ ਇਸ ਤਰ੍ਹਾਂ ਹੋਏਗਾ Q1 Q2 ਤੇ ਲੈ ਕੇ Qn ਤੱਕ ਦੀ ਪ੍ਰਾਈਮ ਵੈਲਿਊ ਦਾ ਵੈਕਟਰ ਤੇ ਅਗਰ P1 P2 Pn ਪ੍ਰਾਈਮਸ ਨੇ ਇਹਨਾਂ ਦੇ ਕੈਟ ਫੈਕਟਰ ਨਾਲ ਇਹਨਾਂ ਦਾ ਪ੍ਰੋਡਕਟ ਹੈ ਇਹ ਕੱਲੇ ਕੱਲੇ ਦਾ ਕੱਲੇ ਕੱਲੇ ਨਾਲ ਹੋਏਗਾ Q1 ਦਾ Q P1 ਨਾਲ ਤੇ Qn ਦਾ Pn ਤੱਕ ਜਿਵੇਂ ਵੈਲਿਊਜ਼ ਨੇ ਇਹਨਾਂ ਦੇ ਕੱਲੇ ਕੱਲੇ ਦੇ ਇਹਨਾਂ ਪ੍ਰੋਡਕਟ ਦਾ ਸਭ ਦਾ ਗੁਣਾ ਕਰਕੇ ਪ੍ਰਾਪਤ ਕੀਤਾ ਜਾਏਗਾ ਜਿਸ ਨੂੰ ਅਸੀਂ ਫਿਰ ਐਕਸਪੋਨੈਂਸ਼ੀਅਲ ਫਾਰਮ 'ਚ ਇਸ ਤਰ੍ਹਾਂ ਨਾਲ ਲਿਖ ਸਕਦੇ ਹਾਂ h ਰੇਜ਼ ਟੂ ਪਾਵਰ -n/2 ਕਿਉਂਕਿ ਜਿੰਨੀ ਵਾਰੀ ਆਏਗਾ h ਉਨਾ ਹੀ ਮਲਟੀਪਲਾਈ ਹੁੰਦਾ ਜਾਏਗਾ aorta ਰੇਜ਼ ਟੂ ਸੌਰੀ e ਰੇਜ਼ ਟੂ ਪਾਵਰ aorta ਮਲਟੀਪਲਾਈਡ ਬਾय P1 Q1 ਦੀ ਪ੍ਰਾਈਮ ਵੈਲਿਊ ਦਾ ਪ੍ਰੋਡਕਟ ਤੇ ਇਸੇ ਤਰ੍ਹਾਂ P2 Q2 ਪ੍ਰਾਈਮ ਵੈਲਿਊਜ਼ ਦਾ ਇਨਰ ਪ੍ਰੋਡਕਟ ਇੱਥੇ ਪਲੱਸ ਦੇ ਰੂਪ ਦੇ ਵਿੱਚ ਹੋਏਗਾ ਸਾਰਾ ਡਿਵਾਈਡਡ ਬਾय ਹੋਲ h ਬਾਰ ਇਹਦੇ ਨਾਲ ਇਹ ਚੈਪਟਰ ਸਮਾਪਤ ਹੁੰਦਾ ਮਿਲਦੇ ਹਾਂ ਅਗਲੇ ਚੈਪਟਰ ਵਿੱਚ ਹੇਜ਼ਨਬਰਗ ਦਾ ਅਨਸਰਟਨਟੀ ਦਾ ਪ੍ਰਿੰਸੀਪਲ ਹੈ ਜੋ ਪੜਾਂਗੇ ਅਗਲੇ ਦੇ ਵਿੱਚ ਵੀਡੀਓ ਦੇਖਣ ਲਈ ਧੰਨਵਾਦ